ਹੈਲੋ एवरीवन ਵੈਲਕਮ ਟੂ ਮਾਈ ਚੈਨਲ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਫਿਸ਼ ਪਕੌੜੇ ਦੀ ਰੈਸਪੀ। ਤੁਸੀਂ ਕੋਈ ਵੀ ਫਿਸ਼ ਲੈ ਸਕਦੇ ਹੋ ਪਰ ਮੈਂ ਸਾਲਮਨ ਫਿਸ਼ ਲਈ ਹੈ। ਇੱਥੇ ਮੈਂ 400 ਗ੍ਰਾਮ ਫਿਸ਼ ਲਈ ਹੈ ਤੇ ਹੁਣ ਆਪਾਂ ਇਸ ਨੂੰ ਛੋਟੇ-ਛੋਟੇ ਪੀਸਾਂ ਵਿੱਚ ਕੱਟ ਲਵਾਂਗੇ। ਹੁਣ ਆਪਾਂ ਫਿਸ਼ ਕੱਟ ਲਈ ਹੈ ਤੇ ਮੈਂ ਹੁਣ ਤੁਹਾਨੂੰ ਇਨਗਰੀਡੀਐਂਟਸ ਸ਼ੋ ਕਰਦੀ ਹਾਂ। ਸਭ ਤੋਂ ਪਹਿਲਾਂ ਮੈਂ 1 ਟੀਸਪੂਨ ਅਜਵਾਇਣ ਐਡ ਕਰਾਂਗੀ ਤੇ 1 ਟੀਸਪੂਨ ਆਪਾਂ ਬਲੈਕ ਪੈਪਰ ਲਵਾਂਗੇ ਤੇ ਥੋੜੀ ਜਿਹੀ ਮੇਥੀ। ਹੁਣ ਮੈਂ ਆਪਣੇ ਟੇਸਟ ਦੇ ਅਕੋਰਡਿੰਗ ਗ੍ਰੀਨ ਚਿੱਲੀ ਐਡ ਕੀਤੀ ਹੈ। ਹੁਣ ਆਪਾਂ ਗਾਰਲਿਕ ਤੇ ਜਿੰਜਰ ਦਾ ਪੇਸਟ ਐਡ ਕਰਾਂਗੇ। ਹੁਣ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਐਡ ਕਰ ਸਕਦੇ ਹੋ। ਥੋੜਾ ਜਿਹਾ ਮੈਂ ਲੈਮਨ ਜੂਸ ਲਿਆ ਹੈ। ਹੁਣ ਮੈਂ ਥੋੜਾ ਵਿਨੇਗਰ ਐਡ ਕਰਾਂਗੀ ਪਰ ਤੁਸੀਂ ਸਿਰਫ ਲੈਮਨ ਜੂਸ ਵੀ ਐਡ ਕਰ ਸਕਦੇ ਹੋ। ਹੁਣ ਆਪਾਂ 1 ਟੇਬਲਸਪੂਨ 올ਿਵ ਆਇਲ ਲੈ ਕੇ ਮਿਕਸ ਕਰਾਂਗੇ। ਹੁਣ ਮੈਂ ਮਿਕਸ ਕਰਨ ਤੋਂ ਬਾਅਦ ਇਸ ਨੂੰ ਅੱਧੇ ਘੰਟੇ ਲਈ ਕਵਰ ਕਰਕੇ ਰੱਖ ਦੇਵਾਂਗੀ। ਹੁਣ ਆਪਣਾ ਅੱਧਾ ਘੰਟਾ ਹੋ ਚੁੱਕਿਆ ਹੈ। ਹੁਣ ਆਪਾਂ ਇਸ ਵਿੱਚ ਇੱਕ ਅੰਡਾ ਐਡ ਕਰਾਂਗੇ। ਤੇ 1 ਟੇਬਲਸਪੂਨ ਬੇਸਨ ਐਡ ਕਰਾਂਗੇ। ਬੇਸਨ ਐਡ ਕਰਨ ਤੋਂ ਬਾਅਦ ਆਪਾਂ 1/2 ਟੇਬਲਸਪੂਨ ਮੈਦਾ ਐਡ ਕਰਾਂਗੇ। ਤੇ ਹੁਣ ਆਪਾਂ ਲਾਸਟ ਵਿੱਚ ਇਸ ਵਿੱਚ 1 ਟੇਬਲਸਪੂਨ ਦਹੀਂ ਐਡ ਕਰਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ 15 ਤੋਂ 20 ਮਿੰਟ ਲਈ ਫੇਰ ਰੱਖ ਦੇਵਾਂਗੇ। पंद्रह ਤੋਂ 20 ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਪਕੌੜੇ ਰੈਡੀ ਕਰਦੇ ਹਾਂ। ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਮੇਰੀ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ। ਹੁਣ ਆਪਾਂ ਸਾਰੇ ਪਕੌੜੇ ਤਿਆਰ ਕਰ ਰਹੇ ਨੇ।
ਮੇਰੀ ਰੈਸਪੀ ਫੋਲੋ ਕਰਕੇ ਤੁਸੀਂ ਆਪਣੇ ਘਰ ਵਿੱਚ ਵੀ ਇਦਾਂ ਦੇ ਟੇਸਟੀ ਪਕੌੜੇ ਬਣਾ ਸਕਦੇ ਹੋ।